ਮਨ ਸਾਰਿਆਂ ਕਰਮਾਂ ਦਾ ਕਰਨਹਾਰਾ, ਦੁੱਖ ਸੁੱਖ ਵੀ ਮਨ ਦਾ ਦਾਨ ਹੁੰਦਾ। ਜੋ ਵੀ ਉੱਠਦੇ ਭਾਵਨਾ ਦਿਲਾਂ ਵਿੱਚੋਂ, ਮਨ ਉਸ ਦਾ ਅਸਲ ਪ੍ਰਧਾਨ ਹੁੰਦਾ। ਬੋਲੇ ਕੋਈ ਮੰਦਾ ਕਰੇ ਕਰਮ ਮਾੜਾ, ਦੁੱਖ ਉਸ ਨੂੰ ਇਉਂ ਕਰਕਾਈ ਜਾਵੇ, ਪਹੀਆ ਰੱਥ ਦਾ ਜੁੱਤੇ ਹੋਏ ਬਲਦ ਤਾਈ, ਘੁੰਮ ਘੁੰਮ ਜਿਉਂ ਅਗਨ ਸਾਈ ਜਾਵੇ। ਮਨ ਆਪਣੇ ਆਪ ਪ੍ਰੇਰਨਾ ਹੈ, ਮਨ ਧਰਮ ਦਾ ਇੱਕ ਗਿਆਨ ਵੀ ਹੈ। ਸੋਚ ਮਨ ਦੀ ਬੜੀ ਸਮਰੱਥ ਹੁੰਦੀ, ਮਨ ਕਰਮ ਦਾ ਇੱਕ ਪ੍ਰਧਾਨ ਵੀ ਹੈ। ਨਿਰਮਲ ਚਿੱਤ ਹੋ ਕਰੇ ਜੇ ਕਰਮ ਕੋਈ, ਸਵੱਛ ਬੋਲਣਾ ਜੀ ਜਾਂ ਕਰਦਾ। ਸੁਖ ਆਪਰ ਸ਼ਾਮੇ ਦਾ ਰੂਪ ਧਰ ਕੇ, ਉਹਦੇ ਸੀਸ ਤੇ ਮੇਰ ਦੀ ਛਾਂ ਕਰਦਾ। ਜੋ ਵੀ ਸਦਾ ਸ਼ਿਕਾਇਤਾਂ ਰਹੇ ਕਰਦਾ, ਮੈਨੂੰ ਉਸ ਨੇ ਮਾਰਿਆ ਕੁੱਟਿਆ ਹੈ। ਗਾਲਾਂ ਕੱਢੀਆਂ ਪੁੱਜ ਖਵਾਰ ਕੀਤਾ, ਦਿੱਤੀ ਹਾਰ ਤੇ ਰੱਜ ਕੇ ਲੁੱਟਿਆ ਹੈ। ਇਹ ਗੰਢ ਜੋ ਬੰਨ ਲਏ ਮਨ ਅੰਦਰ, ਉਹ ਨਾ ਅੰਦਰਲੀ ਜੋਤ ਜਗਾ ਸਕਦਾ। ਵੈਰ ਭਾਵਨਾ ਉਸ ਦੀ ਮੁੱਕਦੀ ਨਹੀਂ, ਚੈਨ ਉਸ ਦਾ ਚਿੱਤ ਨਹੀਂ ਪਾ ਸਕਦਾ। ਜੋ ਕਦੇ ਨਹੀਂ ਇਹ ਸ਼ਿਕਾਇਤ ਕਰਦਾ, ਮੈਨੂੰ ਉਸ ਨੇ ਮਾਰਿਆ ਕੁੱਟਿਆ ਹੈ। ਗਾਲਾਂ ਕੱਢੀਆਂ ਪੁੱਜ ਖਵਾਰ ਕੀਤਾ, ਦਿੱਤੀ ਹਾਰ ਤੇ ਰੱਜ ਕੇ ਲੁੱਟਿਆ ਹੈ। ਇਹ ਟਹਿੰਦੀਆਂ ਕਲਾਂ ਵੱਲ ਧੂਣ ਵਾਲਾ ਨਹੀਂ ਜਿਸ ਨੂੰ ਖਿਆਲ ਪਸੰਦ ਹੁੰਦਾ। ਵੈਰ ਭਾਵਨਾ ਉਸ ਦੀ ਦੂਰ ਹੋਵੇ, ਉਹਦਾ ਚਿੱਤ ਆਨੰਦ ਆਨੰਦ ਹੁੰਦਾ। ਵੈਰ ਪਾਲਿਆਂ ਵੈਰ ਨਾ ਦੂਰ ਹੁੰਦੇ, ਅੱਗ ਨਾਲ ਨਾ ਅੱਗ ਬੁਝਾਈ ਜਾਂਦੀ। ਆਏ ਦੋਸਤੀ ਦੁਸ਼ਮਣੀ ਚਲੀ ਜਾਏ, ਉਹ ਦਿਲਾਂ ਦੀ ਝੱਟ ਸਫਾਈ ਜਾਂਦੀ। ਜਾ ਪ੍ਰੇਮ ਪਿਆਰ ਦੇ ਬੂਟਿਆਂ ਨੂੰ ਕੋਈ ਈਰਖਾ ਨਾਲ ਨਹੀਂ ਪਾਲ ਸਕਦਾ। ਸੱਚੇ ਧਰਮ ਦਾ ਨਿਯਮ ਅਟਲ ਹੈ, ਨਹੀਂ ਕਾਲ ਵੀ ਇਸ ਨੂੰ ਟਾਲ ਸਕਦਾ। ਕਈ ਹੋਰ ਨੇ ਇਸ ਸੰਸਾਰ ਅੰਦਰ, ਨਹੀਂ ਜਾਣਦੇ ਕੁਛ ਵਿਚਾਰਦੇ ਨਹੀਂ। ਸਹਿਣਸ਼ੀਲਤਾ ਆਉਣ ਨਾ ਦੇਣ ਨੇੜੇ, ਉਹ ਕਿਸੇ ਦੀ ਗੱਲ ਸਹਾਰਦੇ ਨਹੀਂ। ਜਿਹੜੇ ਰਮਜ ਪਛਾਣ ਕੇ ਗੁੱਜੀ, ਨੀਵੇਂ ਮਨ ਕਰਕੇ ਬੁਰਦਵਾਰ ਹੋ ਗਏ। ਸਾਥ ਛੱਡਿਆ ਝਗੜਿਆਂ ਝਾਂਜਿਆਂ ਨੇ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਨਿੱਤ ਪਾਲ ਦਾ ਜੋ ਐ ਸ਼ੀਸ਼ਰਤਾ ਨੂੰ, ਤਮਾ ਹਿਰਸਵਾ ਨੂੰ ਮਾਰਦਾ ਨਹੀਂ। ਪਾੜੇ ਰੋਟੀਆਂ ਬੇਹਿਸਾ ਵੇਲੜ, ਸ਼ੋਦਾ ਆਲਸੀ ਤੇ ਕੰਮ ਕਾਰਦਾ ਨਹੀਂ। ਬੁਰੀਆਂ ਵਾਦੀਆਂ ਉਸ ਤੇ ਹੋਣ ਭਾਰੂ, ਉਹਨੂੰ ਇਉਂ ਸ਼ੈਤਾਨ ਲਤਾੜਦਾ ਏ ਜਿਵੇਂ ਝੱਖੜ ਹਨੇਰੀ ਦਾ ਕੋਈ ਬੁੱਲਾ, ਮਾੜੇ ਰੁੱਖਾਂ ਨੂੰ ਜੜੋਂ ਉਖਾੜਦਾ ਏ। ਜਿਹੜੇ ਆਪਣੇ ਨਫਸ ਤੇ ਪਾਉਣ ਕਾਬੂ, ਐਸ਼ ਮਹਿਫਲਾਂ ਤੋਂ ਸਦਾ ਦੂਰ ਰਹਿੰਦੇ। ਥੋੜਾ ਖਾਣ ਤੇ ਰਹਿਣ ਚੇ ਤਨ ਹਰਦਮ, ਸੋ ਜ਼ਿੰਦਗੀ ਨਾਲ ਭਰਪੂਰ ਰਹਿੰਦੇ। ਮੱਥਾ ਮਾਰ ਪਹਾੜੀ ਚਟਾਨ ਦੇ ਨਾਲ,
ਜਿਵੇਂ ਜ਼ੋਰ ਤੂਫਾਨ ਦਾ ਲੰਘ ਜਾਏ, ਉਸੇ ਤਰ੍ਹਾਂ ਮਜਾਲ ਸ਼ੈਤਾਨ ਦੀ ਕੀ, ਐਸੇ ਆਦਮੀ ਨੇੜਿਓਂ ਲੰਘ ਜਾਏ। ਪਹਿਲਾਂ ਲਾ ਕੇ ਮੈਲ ਜੋ ਹੋਏ ਲੱਗੀ, ਮਨ ਕੁੰਗੂ ਦੇ ਵਾਂਗ ਨੇ ਤਾਰਿਆ ਨਹੀਂ ਆਪਣੇ ਆਪ ਨੂੰ ਵਸ ਕੀਤਾ, ਦਿਲੋਂ ਕਿਬਰ ਹੰਕਾਰ ਨੂੰ ਮਾਰਿਆ ਨਹੀਂ। ਜੇਕਰ ਪੱਲਾ ਸੱਚਾਈ ਦਾ ਨਹੀਂ ਫੜਿਆ, ਇਸ ਗੱਲ ਵਿੱਚ ਸਮਝਣਾ ਸ਼ੱਕ ਕੋਈ ਨਾ, ਪਾ ਲਏ ਤਾਂ ਲਏ ਉਹ ਲੱਖ ਵਾਰੀ, ਭਗਵੇ ਕੱਪੜੇ ਉਸ ਦਾ ਹੱਕ ਕੋਈ ਨਾ। ਪਹਿਲਾਂ ਲਾ ਕੇ ਮੈਲ ਜੋ ਹੋਏ ਲੱਗੀ, ਮਨ ਕੁੰਗੂ ਦੇ ਵਾਂਗ ਨੇ ਤਾਰ ਲੈਂਦਾ, ਕਾਬੂ ਪਾ ਕੇ ਆਪਣੇ ਆਪ ਉੱਤੇ, ਦਿਲੋਂ ਕਿਬਰ ਹੰਕਾਰ ਨੂੰ ਮਾਰ ਲੈਂਦਾ। ਜਿਹੜਾ ਪਕੜ ਸੱਚਾਈ ਦਾ ਤੁਰੇ ਪੱਲਾ, ਉਹਦੀ ਨੀਅਤ ਤੇ ਕਦੀ ਨਹੀਂ ਸ਼ੱਕ ਹੁੰਦਾ, ਪਾ ਲਏ ਤਾਂ ਪਾਏ ਉਹ ਜੀ ਸਦਕੇ, ਭਗਵੇ ਕੱਪੜੇ ਉਸ ਦਾ ਹੱਕ ਹੁੰਦਾ।